जी अस्सलाम वालेकुम दोस्तों, अज असी पिंड वड्डी राख जिहड़ा पाकपतन दे बिल्कुल नेड़े एक पिंड है, पाकपतन नूं जिहड़ी दीपालपुर नूं सड़क निकलदी है उहदे उत्ते पाकपतन तों 2-3 किलोमीटर दे फासले ते पिंड है। पाकपतन नहर जिहड़ी गुजरदी है, एक साइड ते पाकपतन शहर है और दूसरी साइड ते इह पिंड न, पिंड वड्डी राख उत्थे बैठे हाँ। इत्थे साडे नाल अपनी कहानी जिहड़ी है उह सांझी करदे ने बाबा गुलाम मुहम्मद, जिहड़े मुक्तसर दे नेड़े एक पिंड है गंदड़ा या गंदड़, उत्थों हिजरत करते वो वड्डी राख पिंड आ के पाकपतन आबाद होए। तो ये साड़ी लांदे ते चढ़दे पंजाब दी सांझी कहानी है। तो ये कहानी ज़्यादा दोस्तों तक शेयर करो ते नाले आओ सुनो कि बाबा गुलाम मुहम्मद सानू पार्टीशन दे हालात जड़े ने उन्होंने किस तरह वेखे, वो किहड़े हालात तो गुजरे, पार्टीशन की कहानी साढ़े नाल शेयर कर रहे हैं। आओ सुनिए ते चैनल सबसक्राइब करो ते वीडियो शेयर करो, बहुत शुक्रिया। अच्छा बाबा जी, तुसी अपना नाम दसो ते वालिद साहब दा। मेरा नाम? हाँ जी, गुलाम रसूल। गुलाम रसूल ते वालिद साहब दा की नाम? ते दादा जी दा नाम सी मंगा। मंगा वालिद साहब दा? हाँ। ते दादा जी दा नाम याद है तुहानू? नहीं कोई। अच्छा ठीक। ते लोटी पई है जदों 47 दा पाकिस्तान बना है, तुहाडी उम्र किन्नी क आई? 68 साल। अच्छा, तुहानू याद हैं गल्लां बातां? याद हैं? याद नहीं। ठीक है। अपना पिंड केड़ा है जी उत्थे जिथे रहंदे? तहसील मुक्तसर जी, जिला फिरोजपुर। हाँ, पिंड दा नाम सी गंदड़ा। गंदड़ा? गंदड़ा। अच्छा अच्छा ठीक, गंदड़ा पिंड आ। हाँ। ते वो मुक्तसर केड़े शहर दे नेड़े आ? शहर मुक्तसर नेड़े सी, ये 19 बार मुक्तसर सी, 19 बार बंगला सी। अच्छा। ते मंडी लाग रही सी लखी आई, लखी मंडी, मंडी वो नेड़े है किन्ने? वो नेड़े ही है नहीं, जिमें पाक पतन है, जिमें पाक पतन है इत्थों आपन। हाँ। 4 किलोमीटर, यानी 4 किलोमीटर को 2-3 मील आ। हाँ। ठीक ठीक। तो जिहड़ा पिंड गंदड़ा है जी, उहदे च मुसलमान है, सिख हिंदू है, या किन्ना दा पिंड आ, किहो जिहा पिंड आ? सड़का खाता सी अद्धा हिंदुआ को सी अद्धा मुसलमाना को। अच्छा। वो सड़क जिम्मे आ जाती है ना। हाँ जी। आ जिम्मे इस पास दंगे आए पास है सन सिख, तो चढ़ आए पास मुसलमान, मुसलमान पास ना हिंदू का कोई बच्चा कोई मकान नहीं। अच्छा। तो ना मुसलमान वाले पास हिंदुआ का मकान से किराने दुकान होंगी सी बस मुसलमान वाले पास। अच्छा ठीक है। किराने दुकान पांडा वक्रिया वक्रिया। हाँ, वो मगर अजना सड़क जाती इस पास हिंदू ने, इस पास मुसलमान ने, आ सड़क जाती सही है ठीक, दरम्यान चो लंघ दी। हाँ, बेचारे पिंड दे उन साजे सन सठ, आप डेरा डेरा तो बनना ना, किसी का बनाया डेरा जमींदार का, उन्हें साझा खाता से सारे पिंड का, साझा खाता, कोई रौला होना ना चौकीदार ने आखना भी तू ऐलान कर दे शाम पग बन बंदा उसे डेरे च आ जाए, उसे फैसला हो जाए। ठीक है। ऊ हिंदुओं तो सिख मुसलमाना का जरा आपस चंगे तलक तलक वास्ता? कोई लड़ाई पढ़ाई कोई किसी नु नहीं, लड़ाई बड़ाई नहीं है? नहीं, जब उठे हैं ना। हाँ जी। उसे भी लड़ाई पढ़ाई कोई नहीं हुई, उन्होंने आख्या भी जिन्हें कोई गड्ढा पेड़ा हैगा नाल हैगा सी वो पिंड ना पाका उस मुसलमाना दियाँ पिंड, उन्हें कोई हिंदुओं को जिन्हें कोई छंद हैगा सी वो जब दहेज तुर पाए तो कि जट उसे उन्होंने वो मुसलमान पिंड छड़ भी इसे कुछ तो गलबा पवे तो तुहानू को मारे कुटे मारे ना कुछ तुम सानू अलाओ ना सी तुहानू अलाओ। ठीक है। मतलब अमन प्यार मुहब्बत नाल रहंदे? प्यार मुहब्बत ते तो उन्दे गंदड़ा दे आसे पासे पिंड केड़े केड़े है तुहानू याद होवन नेड़े नेड़े? जी मैं पिंड तुहानू दस्सिया भी लखियाली सी। हाँ जी। छींड वाला सी, ਹੋਰ ਹੈਗੇ ਸੀ ਕੀ ਉਹਨਾਂ ਨਾਂ ਲੈਂਦੇ ਨੇ ਪਾਕਾਂ, ਪਾਕਾਂ ਜਿਹੜਾ ਤੁਸੀਂ ਪਾਕਾਂ, ਪਾਕਾਂ ਦਾ ਇਸ ਪਾਸੇ ਸਨ ਪਾਕ। ਹਾਂ, ਪਾਕਾਂ ਇੱਕ ਰੋੜਾਂ ਵਾਲੀ ਸੀ, ਰੋੜਾਂ ਵਾਲੀ, ਰੋੜਾਂ ਵਾਲੀ ਪਿੰਡ ਆ, ਰੋੜਾਂ ਵਾਲੀ ਸਟੇਸ਼ਨ ਵੀ ਰੋੜਾਂ ਵਾਲੀ। ਅੱਛਾ, ਸਟੇਸ਼ਨ ਵੀ ਹਾਂ ਰੋੜਾਂ ਵਾਲੀ, ਸਟੇਸ਼ਨ ਰੋੜਾਂ ਵਾਲੀ ਤੋਂ ਸਟੇਸ਼ਨ ਵੀ ਉੱਥੋਂ ਗੱਡੀ ਗੁੱਡੀ ਬੰਦ ਹੈ ਤੁਹਾਡੇ ਬਜ਼ੁਰਗ ਜਾਂ ਤੁਸੀਂ ਜਾਣਾ ਹੁੰਦਾ? ਗੱਡੀ ਛੋਟੀ ਗੱਡੀ ਸੀ, ਵੱਡੀ ਨਹੀਂ ਗੱਡੀ, ਐਡੀ ਗੱਡੀ ਨਹੀਂ, ਛੋਟੀ ਛੋਟੀ ਗੱਡੀ ਬਿਲਕੁਲ ਐਡੀ ਐਡੀ ਪਹੀਏ। ਹਾਂ ਹਾਂ। ਛੋਟੀ ਉਹ ਸਿਰਫ ਬੰਗਲਿਓ ਜਾਂਦੀ ਅਤੇ ਮੁਕਤਸਰ ਜਾਂਦੀ, ਉਸ ਪਿੱਛੇ ਵਾਪਸ ਆ ਜਾਂਦੀ। ਠੀਕ ਹੈ ਠੀਕ। ਅਗਾਂ ਨਹੀਂ ਜਾਂਦੀ।
ਤੁਹਾਡੇ ਪਿੰਡ ਦੇ ਗੰਦੜਾਂ ਦੇ ਨੰਬਰਦਾਰ ਕੌਣ ਹੈ ਜੀ? ਵੱਡਾ ਘਰ ਕੌਣ ਆ? ਨੂਰਾ ਲੰਬਰਦਾਰ ਸੀ, ਨੂਰਾ ਲੰਬਰਦਾਰ, ਨੂਰਾ ਮੁਸਲਮਾਨ, ਮੁਸਲਮਾਨ ਪੱਕੀ ਸੀ ਨੂਰਾ ਲੰਬਰਦਾਰ। ਠੀਕ ਹੈ। ਅਤੇ ਮਰ ਗਿਆ ਖਰੇ ਜੀਂਦਾ ਇੱਥੇ ਕੱਤੀ 'ਚ ਨੇ ਰਹਿੰਦੇ ਸੀ, ਲੈਲਪੁਰ ਰਹਿੰਦੇ ਸੀ, ਲੈਲਪੁਰ ਲੈਲਪੁਰ 'ਚ ਰਹਿੰਦੇ। ਹਾਂ ਆਏ ਉਹਦੇ ਵਿੱਚ ਲੈਲਪੁਰ ਕੱਤੀ 'ਚ ਰਹਿੰਦੇ। ਅੱਛਾ ਅੱਛਾ। ਅਤੇ ਬਾਬਾ ਜੀ ਉੱਥੋਂ ਦੇ ਕੋਈ ਹਿੰਦੂਆਂ ਅਤੇ ਸਿੱਖਾਂ ਦੇ ਨਾਮ ਯਾਦ ਹਨ ਤੁਹਾਡੇ ਪਿੰਡ ਦੇ ਜੀ ਜਿਹੜੇ ਰਹਿੰਦੇ ਆ ਬੰਦੇ? ਕਿਸੇ ਹਿੰਦੂ ਦਾ ਨਾਮ ਯਾਦ ਹੋਵੇ ਜਾਂ ਸਿੱਖ ਦਾ ਜਾਂ ਗੰਦੜਾਂ ਦੇ? ਸਿੱਖ ਦਾ ਯਾਦ ਕੋਈ ਛੋਟੇ ਛੋਟੇ ਹੈਗੇ ਸਨ। ਉਹ ਕਿਰਾੜ ਦਾ ਕੀ ਨਾਂ ਜਿਹੜਾ ਤੁਹਾਡੇ ਪਾਂਡੇ ਚ ਰਹਿੰਦਾ? ਉਹਦਾ ਨਾਂ ਇੱਕ ਦਾ ਸੀ ਗੋਪੀ, ਗੋਪੀ। ਹਾਂ ਇੱਕ ਦਾ ਨਾਂ ਗੰਗਾ, ਹਾਂ ਇਹਦਾ ਨਾਂ ਜੋਤੀ। ਅੱਛਾ ਜੋਤੀ, ਤਿੰਨ ਭਰਾ ਸੀ, ਇੱਕ ਵਿਆਹ ਦੂਜੇ ਕੁਆਰੇ ਸਨ। ਅੱਛਾ, ਉਹ ਦੂਸਰਾ ਉਹਨਾਂ ਦੁਕਾਨਾਂ ਦੁਕਾਨਾਂ ਆਈਆਂ? ਇੱਕੋ ਦੁਕਾਨ। ਉਹ ਕਹਿੰਦੀ ਹੈ ਗੋਪੀ ਦੀ? ਹਾਂ ਗੋਪੀ। ਅੱਛਾ, ਉਹ ਤਿੰਨੇ ਭਰਾ ਇਕੱਠੇ ਬਹਿ, ਕਦੇ ਇੱਕ ਉੱਠ ਗਿਆ ਇੱਕ ਬਹਿ ਗਿਆ, ਇੱਕ ਉੱਠ ਗਿਆ ਇੱਕ ਬਹਿ ਗਿਆ। ਤੁਸੀਂ ਸੌਦਾ ਸਲਫ ਉਹਦੇ ਕੋਲ ਲੈਂਦੇ ਆ? ਸੌਦਾ ਸੁਦਾ ਉੱਥੋਂ ਸਿੱਖ ਦਾ ਲੈਂਦੇ, ਉੱਥੇ ਮੁਸਲਮਾਨ ਦਾ ਲੈਂਦੇ। ਠੀਕ ਹੈ, ਠੀਕ ਠੀਕ। ਆਪਣੀ ਗੰਦੜਾ ਜੀ ਮਸੀਤ ਆਈ ਜੀ ਉੱਥੇ? ਦੋ ਮਸੀਤਾਂ ਸਨ, ਪੱਕੀਆਂ ਜਾਂ ਕੱਚੀਆਂ? ਕੱਚੀਆਂ, ਕੱਚੀਆਂ ਮਸੀਤਾਂ। ਅੱਛਾ, ਮੈਂ ਤਾਂ ਮੁਸਲਮਾਨ ਦਾ ਘਰ ਕੋਈ ਨਹੀਂ ਵੇਖਿਆ ਪੱਕਾ ਉੱਥੇ, ਸਾਰੇ ਘਰ ਕੱਚੇ ਹੈ ਪੂਰੇ ਪਿੰਡ ਦੇ। ਹਿੰਦੂਆਂ ਦੇ ਤਾਂ ਸਾਰਿਆਂ ਦੇ ਅਲਫ ਤੋਂ ਲਾ ਕੇ ਜੇ ਤੱਕ ਖਰਾਣੀਆਂ ਹਰ ਚੀਜ਼ ਪੱਕੀ, ਪੱਕੇ ਘਰ ਆਏ ਉਹਨਾਂ ਅਤੇ ਮੁਸਲਮਾਨ ਦਾ ਯਕੀਨ ਕਰੇ ਨਾ ਇੰਨੀ ਇੱਟ ਵੀ ਕੋਈ ਨਹੀਂ ਸੀ। ਅੱਛਾ, ਪੱਕੀ ਸਾਰੇ ਘਰ। ਇਹ ਕੀ ਚੱਕਰ ਆ ਵੀ ਉਹ ਜ਼ਮੀਨ ਥੋੜ੍ਹੀ ਹੈ ਮੁਸਲਮਾਨਾਂ ਕੋਲ? ਹੈ ਮੁਸਲਮਾਨਾਂ ਕੋਲ ਜ਼ਮੀਨ ਥੋੜ੍ਹੀ ਹੈ ਜੀ ਉਸ ਪਿੰਡ 'ਚ? ਨਹੀਂ, ਜ਼ਮੀਨ ਪੂਰੀ ਮੁਸਲਮਾਨ ਜਿਹਨ, ਬਸ ਉਹ ਇਹ ਮੁਸਲਮਾਨ ਪੱਕੇ ਘਰ ਵਾਲੀ ਨਹੀਂ ਬਣਾਇਆ। ਹੈ ਦੀਨ ਦੇ ਮੁਸਲਮਾਨ, ਉਹ ਆਪਦਾ ਪੈਸਾ ਦਾਨ ਦੇਣਾ ਜਾਂ ਸ਼ਾਦੀ 'ਤੇ ਕਰਨ ਦਾਮਣਾ ਜਾਂ ਇੱਟ ਵੱਡੇ ਦੇ ਮਕਾਨ 'ਤੇ ਲਾਵਣਾ, ਇਹਨਾਂ ਲੜਾਈ ਪੜਾਈ 'ਚ ਲਾ ਲੈਣਾ ਹੋਇਆ। ਅਤੇ ਤੁਹਾਡੀ ਉੱਥੇ ਬਜ਼ੁਰਗ ਕੀ ਕਰਦੇ ਆ? ਵਾਲਦ ਸਾਹਿਬ ਤੋਂ ਕੀ ਕੰਮ ਕਰਦੇ ਆ ਜੀ? ਮੇਰਾ ਵਾਲਦ ਸਾਹਿਬ ਤਾਂ ਮੇਰੇ ਪੈਦਾ ਹੋਣ ਤੋਂ ਪਹਿਲੇ 2 ਮਹੀਨੇ ਫੌਤ ਹੋ ਗਏ। ਅੱਛਾ, ਚੋਟ ਮਾਰ ਗਿਆ। ਤੁਹਾਡੇ ਚਾਚੇ ਤਾਏ ਦਾਦਾ ਉਹ ਕੀ ਕੰਮ ਕਰਦੇ? ਚਾਚਾ ਚੁੱਚਾ ਸਾਡਾ ਕੋਈ ਨਹੀਂ ਹੈਗਾ, ਦੋ ਭਾਈ। ਅੱਛਾ, ਨਾ ਮੈਂ ਦੇਖਿਆ ਹੀ ਹੈ ਮੇਰੇ। ਅੱਛਾ, ਤੁਸੀਂ ਕਿੰਨੇ ਭਾਈ ਆ ਜੀ? ਅਸੀਂ ਭਰਾ ਸਾਂ, ਪੰਜ। ਪੰਜ ਭਾਈ ਹੈ, ਬਾਕੀ ਤੁਹਾਡੇ ਤੋਂ ਵੱਡੇ ਆ ਕਿ ਛੋਟੇ ਆ ਜੀ? ਵੱਡੇ ਸਨ ਸਾਰੇ। ਕੀ ਨਾਂ ਉਹਨਾਂ ਦਾ? ਇਹਦਾ ਨਾਂ ਸੀ ਮਾਣਾ, ਮਾਣਾ। ਇਹਦਾ ਮੁਹੰਮਦ ਦੀਨ, ਇਹਦੇ ਨਾਲ ਲਾਲ ਖਾਂ, ਇਹਦੇ ਨਾਲ ਅਕਬਰ। ਅੱਛਾ, ਤੁਸੀਂ ਕੰਮ ਕੀ ਕਰਦੇ ਹੋ ਉੱਥੇ ਗੰਦੜਾਂ 'ਚ ਰਹਿੰਦੇ ਆ? ਕੋਈ ਕੰਮ ਤਾਂ ਜ਼ਾਹਿਰ ਕਰਨਾ ਪਊ। ਲੜਾਈ ਵੀ ਕਰਦੇ? ਅੱਛਾ ਜੀ, ਭੇਡਾਂ ਬੱਕਰੀਆਂ ਵੀ ਹੈਗੀਆਂ ਸਨ। ਆਪਣੀ ਵਾਈ ਆਈ ਜੀ ਜ਼ਮੀਨ ਕਿ ਕਿਸੇ ਦੀ ਜ਼ਮੀਨ ਵੰਦ ਹੈ? ਜ਼ਮੀਨ ਗਹਿਣੇ ਦੀ ਇਸ਼ੂ ਉੱਥੇ, ਗਹਿਣੇ। ਅੱਛਾ ਜੀ, ਕਿਹਦੇ ਕੋਲ ਲਈ ਹੋਈ ਹੈ? ਇਹ ਮੈਨੂੰ ਨਹੀਂ ਪਤਾ, ਮੈਂ ਛੋਟਾ, ਮੈਨੂੰ ਨਹੀਂ ਪਤਾ। ਹਾਂ ਛੋਟੇ, ਠੀਕ। ਅਤੇ ਉਹ ਜ਼ਮੀਨ ਜਿਹੜੀ ਉੱਥੇ ਆਈ ਜੀ, ਉੱਥੇ ਕਿਹੜੀਆਂ ਕਿਹੜੀਆਂ ਵਾਹੀਆਂ ਹੁੰਦੀਆਂ ਤੁਹਾਨੂੰ ਯਾਦ? ਉਸ ਪਿੰਡ 'ਚ ਕਿਹੜੀ ਗੰਦੜਾਂ 'ਚ ਵਾਹੀ? ਸਾਰੀ ਵਾਹੀ ਹੁੰਦੀ ਸੀ, ਕਮਾਂਡ ਇੱਕ ਤਾਈ ਨਹੀਂ ਸਨ ਹੁੰਦੇ, ਤਾਈ ਨਹੀਂ ਹੁੰਦੇ। ਅੱਛਾ, ਕਮਾਂਡ ਮੱਕੀ, ਜਵਾਰ, ਗੁਆਰਾ, ਮੂੰਗੀ, ਕੰਗਣੀ, ਚੀਣਾ, ਠੀਕ ਹੈ, ਸਾਰਾ ਕੁਛ ਨਰਮਾ ਵਗੈਰਾ ਸਾਰਾ ਕੁਛ ਹੁੰਦਾ। ਬਰਾਨੀ ਆਈ ਜ਼ਮੀਨ ਜੀ ਕਿ ਨਹਿਰੀ ਆਈ? 12 ਮਹੀਨੇ ਪਾਣੀ 'ਚ। ਅੱਛਾ, ਟਿੱਬੇ ਸਨ, ਟਿੱਬਿਆਂ ਦਾ ਪਾਣੀ ਨਹੀਂ ਚੜਦਾ ਸੀ, ਜਿੰਨੀ ਇਨਸਾਨ 'ਚ ਪਾਣੀ ਲੱਗਦਾ ਸੀ। ਅੱਛਾ ਅੱਛਾ, ਉਹ ਨਹਿਰ ਤੁਹਾਡੇ ਪਿੰਡ ਦੇ ਗੰਦੜਾਂ ਦੇ ਕੋਲੋਂ ਲੱਗਦੀ ਹੈ? ਜੀਂਦ ਵਾਲੇ ਅਤੇ ਗੰਨਾਂ ਦੇ ਸੰਧ ਵਿੱਚ ਲੰਘਦੀ ਸੀ, ਰਜਵਾ ਲੰਘਦਾ ਸੀ, ਨਹਿਰ ਨਹੀਂ ਸੀ, ਰਜਵਾ ਜਿਵੇਂ ਫਰੀਦਪੁਰ ਦੇ ਕੋਲ ਰਜਵਾ, ਇੱਦਾਂ ਕਰ ਰਜਵਾ ਦੇਖਿਆ ਮੈਂ। ਠੀਕ ਹੈ, ਉਹ ਲੱਗਦਾ। ਤੁਸੀਂ ਡੰਗਰਾਂ ਨੂੰ ਪਾਣੀ ਪੂਣੀ ਪਵਾਉਣਾ ਹੋ ਤਾਂ ਉਹ ਵੀ ਰਜਵਾਏ 'ਤੇ ਜਾਂਦੇ? ਨਹੀਂ, ਛੱਪੜ ਸੀ ਪਿੰਡ ਦੇ ਵਿੱਚ। ਹਾਂ ਛੱਪੜ। ਅੱਛਾ, ਪਾਣੀ ਵੱਧਦਾ ਹੁੰਦਾ 8-9 ਘੰਟੇ, 8 ਮਹੀਨੇ ਪਾਣੀ ਵਿੱਚ ਪੈਣਾ ਛੱਪੜ, ਉਸ ਮਾਲ ਮੂਲ ਨਵਾਉਣਾ, ਮਹੀਂ ਮੂੰਹ ਉੱਠ ਬੈਠੇ ਰਹਿੰਦੇ ਗਰਮੀਆਂ 'ਚ ਪਾਣੀ 'ਚ। ਅੱਛਾ, ਉਹ ਛੱਪੜ ਕਿਹਦੇ ਨਾਲ ਵਰਦੇ ਆ? ਰਜਵਾਏ ਦੇ ਪਾਣੀ ਨਾਲ? ਹਾਂ ਪਾਣੀ ਨਾਲ, ਰਜਵਾਏ ਦੇ ਪਾਣੀ ਨਾਲ। ਹਾਂ ਠੀਕ। ਅਤੇ ਉੱਥੇ ਬਾਬਾ ਜੀ ਪਿੰਡ 'ਚ ਗੰਦੜਾਂ 'ਚ ਪੀਵਣ ਦਾ ਪਾਣੀ ਦਾ ਕੀ ਇੰਤਜ਼ਾਮ ਹੁੰਦਾ? ਪਾਣੀ ਪੀਣ ਦਾ ਛੱਪੜ ਦੇ ਉੱਤੇ ਖੂਹ ਸੀ। ਅੱਛਾ ਜੀ, ਮਹਿਰਾ ਹੁੰਦਾ ਸੀ, ਨੰਤਾ ਮੁੰਡਾ ਨਾਂ ਸੀ, ਨੰਤਾ ਮਹਿਰਾ। ਉਹ ਪਾਣੀ ਜਿਹੜੇ ਕੋਈ ਮਣ ਦਾਣੇ 1.25 ਮਣ ਦਿੰਦੇ, ਉਹਨਾਂ ਦੇ ਘਰਾਂ 'ਚ ਪਾਣੀ ਪਾ ਦਿੰਦਾ। ਜਿਹੜੇ ਕੋਈ ਛੋਟੇ ਦਾਣੇ ਦਿੰਦੇ, ਉਹ ਬੁੜੀਆਂ ਆਉਂਦੇ ਉੱਥੇ ਜਾ ਕੇ ਖੂਹ ਤਾਂ ਪਾਣੀ ਉਹਨੇ ਕੋਲ ਲਾਇਆ। ਅੱਛਾ ਠੀਕ ਹੈ, ਇਵੇਂ ਕਰ, ਜਿੰਨਾ ਕੁ ਪਤਾ ਉਹਨਾਂ ਕੋ ਕਰੇ, ਦੂਜੇ ਦਾ ਕੀ ਪਤਾ। ਜੀ ਜੀ ਜੀ।
ਉੱਥੋਂ ਦੇ ਆਦੇ ਪਿੰਡ ਵਾਲੇ ਸਿੱਖਾਂ ਤੇ ਹਿੰਦੂਆਂ ਦੇ ਨਾਮ ਹੁਣ ਯਾਦ ਨਹੀਂ ਰਹੇ? ਉਹ ਦੁਕਾਨ ਵਾਲਿਆਂ ਤੋਂ ਇਲਾਵਾ ਨਾਮ ਯਾਦ ਨਹੀਂ ਰਹੇ ਤੁਹਾਨੂੰ? ਨਹੀਂ, ਦੁਕਾਨ ਅਸੀਂ ਨਾਮ ਦਾ ਇੱਕ ਦਾ ਨਾਂ ਸੀ ਗੁਰਦਿਆਲ। ਗੁਰਦਿਆਲ? ਅੱਛਾ, ਗੁਰਦਿਆਲ। ਇੱਕ ਦਾ ਨਾਂ ਸੀ ਚੰਨਣ, ਇੱਕ ਨੂੰ ਸਾਰੀ ਸਨ ਪਿਰਛੀ। ਇਹ ਦੋ ਤਿੰਨਾਂ ਨਾਂ ਦੇ ਇਹਨਾਂ ਦਾ ਮੈਨੂੰ ਪਤਾ, ਜੋ ਮੈਨੂੰ ਪਤਾ ਕੋਈ ਨਹੀਂ। ਉੱਥੇ ਗੰਦੜਾ 'ਚ ਜੀ ਆਪਣੇ ਕੋਈ ਮੇਲਾ ਮੂਲਾ ਆਉਂਦੇ, ਮੈਚ ਆਉਂਦੇ ਆ, ਕੋਈ ਕੁਸ਼ਤੀ ਦੇ ਜਾਂ ਕੋਈ ਮੇਲਾ ਲੱਗਦਾ? ਹਾਂ, ਨਹੀਂ। ਅੱਛਾ, ਕੁਸ਼ਤੀ ਕਬੱਡੀ ਵੀ ਨਹੀਂ ਆਉਂਦੀ? ਉਹ ਵੀ ਤਾਂ ਨਹੀਂ, ਛੋਟ ਬਾਹਰ ਨਿਕਲ ਕੇ ਖੇਡਣ ਕੁੱਦਣ ਲੱਗ ਪਿਆ। ਅੱਛਾ, ਇਹ ਛੋਟ ਛੋਟੇ ਛੋਟੇ ਐਡਾ ਕਿ ਮੈਂ ਹੈਗਾ ਸਾਹਿਬ ਕੋਲ ਮਾਸਟਰ ਆਇਆ ਪੜਾਵਣ ਲਾ ਪਿਆ ਪਹਿਲੀ ਦੇ ਵਿੱਚ, ਉਹਦੇ ਇੱਕ ਕਿਤਾਬ ਪਹਿਲਾ ਜਿਹੜਾ ਹੁੰਦਾ ਸੀ ਨਾ ਪੜਿਆ ਕਹਿਦਾ ਹੀ, ਉਹ ਨਹੀਂ ਸੀ ਮੁੱਕਦਾ, ਉਹ ਬੜਾ ਸੀ। ਇਹਦੀ ਦਸ ਚੌਦਾਂ ਇੱਕ ਕਹਿਦਾ ਹੀ ਨਹੀਂ ਸੀ ਮੁੱਕਦਾ, ਕਹਿਦਾ ਪੜ੍ਹੇ ਜਰਾਜ ਪਟਵਾਰੀ ਲੱਗ ਗਿਆ। ਜਿੰਨਾ ਕਹਿਦਾ ਪੜਾ ਪਟਵਾਰੀ ਲੱਗ ਗਿਆ। ਤੁਸੀਂ ਮੁੜ ਸਕੂਲ ਨਹੀਂ ਜਾਂਦੇ ਉੱਥੇ? ਹੈ ਸਕੂਲ ਤੁਸੀਂ ਨਹੀਂ ਜਾਂਦੇ ਉੱਥੇ ਗੰਦੜਾ 'ਚ? ਨਹੀਂ, ਪੜ੍ਹਨੇ ਨਹੀਂ ਪਏ ਤੁਸੀਂ? ਨਹੀਂ, ਕੁਰਾਨ ਸ਼ਰੀਫ ਪੜ੍ਹਿਆ ਬਸ। ਅੱਛਾ, ਕੁਰਾਨ ਸ਼ਰੀਫ ਕਿਹਦੇ ਕੋਲ ਪੜ੍ਹਾ ਉੱਥੇ ਮਸੀਤੇ? ਇੱਥੇ ਪੜ੍ਹ। ਅੱਛਾ, ਇੱਥੇ ਆ ਕੇ ਪੜ੍ਹ। ਅੱਛਾ, ਜਿਸ ਵੇਲੇ ਸੰਤਾਲੀ ਦੇ ਹਾਲਾਤ ਹੱਲਾ ਗੁੱਲਾ ਪਈਆ ਜੀ, ਉਦੋਂ ਕੀ ਗੰਦੜਾਂ 'ਚ ਕੀ ਹਾਲਾਤ ਹੈ? ਕੋਈ ਖਤਰਾ ਪੈ ਗਿਆ ਤੁਹਾਨੂੰ? ਤੈਨੂੰ ਦੱਸਿਆ ਵੀ ਉਹ ਹਿੰਦੂ ਆਖਿਆ ਵੀ ਅਸੀਂ ਤਾਂ ਤੁਹਾਨੂੰ ਹਲਾਉਂਦੇ ਨਹੀਂ, ਹਾਂ, ਅਤੇ ਤੁਸੀਂ ਸਾਰਿਆਂ ਨਾਲ ਹਲਾਏ ਜਿੱਥੇ ਤੁਸੀਂ ਆਖੋ ਪਲਾਨ, ਉੱਤੋਂ ਕੋਈ ਆ ਜਾ ਸਾਡੀ ਬੱਸ ਕੋਲ। ਸਹੀ ਗੱਲ, ਪਾਕੀ ਜਾ ਬੜੇ ਬੰਦੇ। ਅੱਛਾ, ਪਿੰਡ ਵਾਲੇ ਆਖਿਆ ਵੀ ਅਸੀਂ ਨਹੀਂ ਤੁਹਾਨੂੰ ਹਲਾਉਂਦੇ, ਹਾਂ, ਉੱਤੋਂ ਕੋਈ ਆ ਜਾਵੇ ਤਾਂ ਸਾਡੇ ਬੱਸ 'ਚ ਨਹੀਂ। ਬੱਸ ਦੀ ਗੱਲ ਠੀਕ ਹੈ। ਉਹਨਾਂ ਨੇ ਹਿੰਦੂਆਂ ਨੇ ਆਪ ਗੱਡਾਂ 'ਤੇ ਸਮਾਨ ਪਾ ਦਿੱਤੇ, ਉਹ ਪਿੰਡ ਪਾਕਾ ਮੁਸਲਮਾਨ ਉਹ ਛੱਡ ਆਏ। ਅੱਛਾ, ਕੋਈ ਨਹੀਂ ਉਹਨਾਂ ਮਦਦ ਕੀਤੀ ਤੁਹਾਡੀ? ਮਦਦ ਕੀਤੀ, ਹਾਂ, ਸਮਾਨ ਪਾ ਦੇ ਅਤੇ ਉੱਥੇ ਛੱਡ ਆਏ। ਅਤੇ ਤੁਸੀਂ ਉੱਥੋਂ ਉੱਠ ਕੇ ਪਾਕਾਂ ਚਲੇ ਗਏ ਗੰਦੜਾਂ 'ਚੋਂ, ਅਤੇ ਪਾਕਾਂ 'ਚ ਮੁੜ ਅਗਾਂਹ ਕਿਵੇਂ ਆਏ ਪਾਕਿਸਤਾਨ ਦੇਰ? ਪਾਕਿਸਤਾਨ 'ਚ ਬਸ ਕੋਈ ਕਿਸੇ ਗਾਲ ਦੇ ਨਾਲ ਲੜ ਗਿਆ, ਕੋਈ ਕਿਸੇ ਨਾਲ ਲੜ ਗਿਆ, ਕੋਈ ਇੱਥੇ ਬਹਿ ਗਿਆ, ਕੋਈ ਅਗਾਂਹ ਨਿਕਲ ਗਿਆ, ਕੋਈ ਪਿਛਾਂ ਜਾਂਦਾ ਰਿਹਾ। ਤੁਹਾਡਾ ਕਾਫਲਾ ਕਿਵੇਂ ਆਇਆ? ਇਕੱਠੇ ਆਏ ਸਾਰੇ ਘਰ ਹੀ ਆ, ਤੁਸੀਂ ਕਿਵੇਂ ਆਏ ਉੱਥੋਂ ਪਾਕਾਂ 'ਚੋਂ ਨਿਕਲ? ਮੈਂ ਤਾਂ ਉਸੇ ਉਦੋਂ ਸਾ ਬਾਹਮਣੀ, ਜਦੋਂ ਰੌਲਾ ਪਿਆ ਨਾ ਬਾਹਮਣੀ ਸਾਂ, ਅਤੇ ਬਾਹਮਣੀ ਜਨਾਬ ਵਾਲੀ ਵੇਖਿਆ ਤੇ ਪਰ ਕੋਈ ਗਾਬਲਾ ਕਹਿ ਲਿਆ ਉੱਟਾ ਫਾਟੀ ਰੱਟ ਵਗਦੀ ਆ ਵੀ ਉਹਦਾ ਪਤਾ ਉਦੋਂ ਨਿਕਲੇ ਨਾ, ਅਤੇ ਬਹਿਕਾਂ 'ਚ ਆ ਗਏ, ਬਹਿਕਾਂ ਬੋਲੇ, ਬਹਿਕਾਂ 'ਚ ਬਹਿਕਾਂ ਬਰਾਈ ਟੋਲ ਕੁੱਟੀ ਜਾਵੇ। ਅੱਛਾ, ਇੱਥੇ ਬਹਿ ਜਾਓ, ਉਹ ਸਰਦਾਰ ਨੇ ਤੋਂ ਨਿਕਲ ਕੇ ਜੀ ਇੱਥੇ ਬੰਦਾ ਨੇ ਬਹਿ ਜਾਓ, ਅਸੀਂ ਕੀ ਕਰਨਾ। ਉੱਥੋਂ ਆਏ ਜਨਾਬ ਅਲੀ, ਇਹ ਐਲ ਸੁਲੇਮਾਨ ਕੇ ਜੇ ਆਏ ਜਿਹਦੇ ਤਾਂ ਲਕਮਾਨੀ ਸੀ ਨਹੀਂ ਸ਼ੇਖ, ਮੁਸਲਮਾਨਾਂ ਕੋਲ ਸੀ ਕੱਚੀ ਸੜਕ, ਇਹਨੋਂ ਕੋਲ ਸੀ ਪੱਕੀ, ਅਤੇ ਉਹ ਸਿੱਖ ਕੀ ਕੰਮ ਕੀਤਾ, ਘੋੜੀ 'ਤੇ ਚੜਿਆ ਅਤੇ ਮੁਸਲਮਾਨਾਂ ਮੈਨੂੰ ਉਹਨੇ ਪਾਣੀ ਪੀਰ ਪਿਆ, ਅਤੇ ਉਹਦਾ ਪਾਣੀ ਸੀ ਘੋੜੀ ਲਿਆਇਆ, ਅਤੇ ਨੇੜਾ ਤਾਂ ਪੁੱਛਣ ਲੱਗਾ ਵੀ ਤੁਸੀਂ ਕਿੱਥੋਂ ਆਏ ਜੀ? ਲਕਮਾਨੀ ਨੇ ਉਹਨੇ ਮਾਰੀ ਛੋਟੀ, ਉਹ ਘੋੜੀ ਵਿਚਾਰੀ ਪਾਲੀ ਤੋਂ ਡਿੱਗਦਾ ਟੈਂਦਾ ਪਿਛਾਂ ਹਟ ਗਿਆ, ਅੱਗੋਂ ਹੈਰ ਸੁਲੇਮਾਨ ਫਿਰ ਟੱਪੇ 'ਤੇ ਤੁਰਿਆ, ਪੈਸੇ ਭੁੱਕਣੀ ਆ ਬੜੇ, ਮੁੜ ਮੁੰਡ ਚੜੀਆਂ ਆ ਗਏ, ਮੁੰਡਾ ਇੱਥੇ ਆ ਗਏ। ਤੁਸੀਂ ਬਾਹਮਣੀ, ਉਹ ਬਾਹਮਣੀ ਪਿੰਡ ਰਹਿੰਦੇ ਆ ਤੁਸੀਂ? ਜਿੱਦਣ ਹਾਂ ਮੈਂ ਛੋਟਾ ਜਿਹਾ ਸਮਾਜ ਪੈਣ ਕੋਲ ਰਹਿੰਦਾ। ਅੱਛਾ ਅੱਛਾ, ਉਹ ਬਾਹਮਣੀ ਤੁਹਾਡੇ ਪਿੰਡ ਗੰਦੜਾਂ 'ਚੋਂ ਕਿੰਨਾ ਦੂਰ ਆ? ਉਹ ਹੈਗਾ ਸੀ 10-12 ਮੀਲ। 10-12 ਮੀਲ ਆ, ਇੱਦਾਂ ਯਾਦ ਆਵੇ ਤਾਂ ਘੱਟ ਵੱਧ ਉਹਦਾ ਪਤਾ ਕੋਲ ਨਹੀਂ। ਤੁਸੀਂ ਮੁੜਾਦੀ ਬੈਂਡ ਨਾਲ ਅਤੇ ਉਹਨਾਂ ਦੇ ਖਾਨਦਾਨ ਨਾਲ ਆਏ ਜਿੱਥੇ ਉਹਨਾਂ ਦੀ ਸ਼ਾਦੀ? ਹਾਂ, ਉਹਨਾਂ ਨਾਲ। ਅੱਛਾ ਅੱਛਾ, ਠੀਕ ਹੈ। ਛੋਟਾ ਜਿਹਾ ਸੀ, ਮੇਰੇ ਪਿਓ ਫੌਜ ਹੋਇਆ ਮਗਰੋਂ ਦੋ ਤਿੰਨਾਂ ਮਹੀਨਾ ਬਾਅਦ ਮੇਰੀ ਮਾਂ ਫੌਜ ਹੋਈ, ਮੇਰੀ ਭੈਣ ਨੇ ਮੈਨੂੰ ਸਾਂਭਿਆ ਪਾਲਿਆ, ਮੈਂ ਤੈਨੂੰ ਕਿਹਾ ਝੋਟ ਮਾਂ। ਅੱਛਾ, ਉਹੀ ਉਹ ਭੈਣ ਜਿਹਨਾਂ ਦੀ ਸ਼ਾਦੀ ਬਾਹਮਣੀ ਹੋਈ ਹੋਈ ਹੈ, ਉਸ ਭੈਣ? ਹਾਂ, ਉਸ ਭੈਣ ਨੇ ਸਾਂਭਿਆ ਪਾਲਿਆ। ਅੱਛਾ ਅੱਛਾ, ਠੀਕ। ਮੁੜ ਤੁਸੀਂ ਸਾਰੇ ਰਸਤੇ ਟੁਰੇ ਆਏ ਜੀ? ਪੈਦਲ ਟੁਰੇ ਆ, ਗੱਡੇ ਜਾਂ ਇਹੋ ਜਿਹਾ ਕੋਈ? ਗੱਡੇ ਗੁੱਡੇ ਹੈਗੇ ਸੀ ਸਭ ਕੁਛ, ਹੁਣ ਗੱਡਿਆਂ ਦੇ ਵਿੱਚ ਕਿਸੇ ਦਾ
तू ही हमसाया तेरी कौड़ी भी उसे रखी गई हाँ। मेरा बिस्तरा रखा गया उन बंदा कि चढ़े हाँ, समान नो ब्रिज है तेरा रखला कोई मेरा रखला बिहार हूँ तो मेरे को हूँ तो जरूर ले ला कोई मुड़े बामनी चो निकले जी तो सलामती पहुंचे पाकिस्तान सलाम करना, सलाम। कोई हमला रस्ते च नहीं होया नहीं, कोई, कोई, कोई इस तरह का मामला नहीं होया कोई ना कोई राम ना कोई रौला ना कोई मगरों बंदी अपन दे रहे आँ का कोई नहीं नेड़े नहीं सी आँ का गाफला से इतों ला ले जिंदा बंद चकबीर जी नेड़े कोई नहीं आया नेड़े कोई ना हर कोई आप आप बजुका बलाका कसियां आज लहर से आज बजुका बलाका लका पिया भी तलाशी ना कोई दे दे रास्ते च कोई नहीं वाकया वेख्या है रास्ते च नहीं कोई कोई नेड़े कोई नहीं आया और बामनी जी तुसी निकले तो तुम रातां भी लगियां रास्ते च कदों तीन चार रातां लगी अच्छा बैका बोतला एक रात लगी है बैका बोतला भी पहले पीछे पीछे एक रात लगी कि बैका तो अगा के रात लगी उस कदे टूट गया गाटा अच्छा ओह अगले वो फिर खर कितों जाता है कि गड्ढा खड़ा शुरू हो जाता उन्हें समान ला फिर अच्छा अच्छा देखो ना वक्त है रस्ते खाण पीण का की करते हैं खाण पीण का की काम करते हैं किस तरह इंतजाम करते हैं खाण पीण इतने डेरा लाया वो फिर आता आटा उटा गुना तो पका लिया तो खा लिया तो बढ़ लिया फिर अल्लाह तेरी यारी तौर पर बॉर्डर कितों लगे है तुसी जी हैड सुलेमान हैड सुलेमान की हाँ अगर मुड़ कितने कितने गए हैड सुलेमान की लग गया तुसी जाते रहे जनाब जो आगे भूकना च अच्छा भूकना देखे ना भूकना नहीं सुना ही है जी भूकना उसे तो अगर पैदा ने भूकना मुड़ा आगे मंचरिया च अच्छा भूकना तो बच्छों कर लेना बह गए अच्छा तो जो ख्याल किया सैने बंद ने भी बंदा मर गया ये मंजी तो कौन कले का बार गलियां एडी सौड़ियाँ बंदा मरना तो है कि मजूत ने जो चाहे जिस बंद चुना नहीं जाता है एक बंद दूजा नहीं टप सा मंजी कौन ला टप्पे तो उस फिर बस ठोकार के दो तीन दिन रह देना फिर उस निकल पाए अच्छा मुड़ा के मनचरिए मनचरिए बाहर जेरा लाई रखा मोड़ जनाब वाली रात बूंगे को रात पै गई फिर जनाब जी इतने आज तीन चार दिन इतने बैठे रहे कि लाठ नहीं सी होता काम कितने बैठे रहे थे नहर के उत्ते नहीं इतने वाहन से बैठे अच्छा ये लाठ नहीं सी पिंड लाठ नहीं सी निकाल रहे इन्हें लाठ करवाया कि इतने आ गए इतने आए तो घर बहते गए तो मगर पानी आ गया दरिया का सैलाब आ गया अच्छा हाँ घर वर्षों की बहते गए तो पानी आ गया ओह बह गया ना कि आप आपने की टिब्बे का नाम लेंगे शेरकोट है टिब्बा शेरकोट नहीं ये टिब्बा नानक सर नहीं दो ही टिब्बे हैं यार खाजा जी मक्की के कोल नहीं है क्या टिब्बा अच्छा पीरकोट नहीं है उस टिब्बे तो क्यों आया जी वो चिमन जानते रहे वो टिब्बे के दे सलाब दी वजह 15-20 दिन जैसे पानी ऐडा ऐडा मकान एक ही ना दिया सारे फना फिर पक्के रह गए सतलुज दर पानी आ गया सारे तह डूब गए उस राह मुड़ आ गए आज लोगों ने चंगे मंडे बनाए कुछ साल डूड हो रहा है फिर पानी आ गया फिर में सारी तबाही की थी मुड़ पानी मुड़ आया तो मुड़ पीछे ही लगा आया ही नहीं पानी लत्थर मुड़ तुसी इस पिंड आते दो बारी पानी ने तबाही की दो बारी पिंड फेड होया दो बार बाबा तो गंदना पिंड तुहानू याद आंदा है बचपन का टाइम वो जिवें उत्थे रहंदे आ पिंड याद चेते आंदा है कि नहीं तुहानू मैनू पता मैनू हुण भी मैनू याद है भी इत्थे मेरी भूआ दा घर सी अच्छा इत्थे मेरी भूआ दे पुत्तर दा घर सी मैनू ख्याल आंदा होवे बामणी भी याद आंदा है बामणी भी याद आ दिल भी करदा है वेखण ते कि हुण कोई मौका लगे ते वेख लईए कौन जावे कौन जावे कौन जावे ਉਹ ਜੇ ਉਹਨੇ ਸੂਆ ਰੂਆ ਤਾਂ ਬੰਦਾ ਕੋ ਨਹੀਂ ਹੋਣਾ ਸੂਆ ਰੂਆ ਕੋ ਨਹੀਂ ਤੇਰੇ ਹਾਣੀ ਸ਼ਾਇਦ ਹੋਵਣ ਕੋਈ ਨਹੀਂ ਉਹਨਾਂ ਨੂੰ ਮੈਨੂੰ ਉਹਨਾਂ ਦਾ ਕੀ ਪਤਾ ਹੈ ਕੌਣ ਹੈ ਉਹਨਾਂ ਨੂੰ ਕੀ ਪਤਾ ਬਾਮਣੀ ਤੁਸੀਂ ਕੀ ਰਾਤਕ ਬਾਮਣੀ ਚ ਬਾਮਣੀ ਜ਼ਿਆਦਾ ਹਿੰਦੂ ਸਿੱਖ ਹੈ ਜਾਂ ਸਾਰੇ ਮੁਸਲਮਾਨਾਂ ਦਾ ਪਿੰਡ ਆ ਹਿੰਦੂ ਕੋ ਨਹੀਂ ਛਨ ਉੱਥੇ
ਕਲਾਲ ਨੇ ਤਿੰਨ ਚਾਰ ਦੁਕਾਨਾਂ ਸਨ ਅਤੇ ਜਿਹੜੇ ਸੀ ਨਾ ਹਿੰਦੂ ਉਹ ਨਾਲ ਇਵੇਂ ਬੱਸੋਂ ਥੋੜ੍ਹੀ ਜਿਹੀ ਸੀ ਸਾਧ ਨੂੰ ਕੋਕਰੀ ਕੋਕਰੀ ਕੋਕੜੀ ਉਹ ਉੱਥੇ ਹਿੰਦੂ ਉੱਥੇ ਰਹਿੰਦੇ ਸਨ ਪਿੰਡ 'ਚ ਕੋਨੇ ਸਨ ਅਤੇ ਕਮਰਾ ਵਾਲੇ ਪਾਸੇ ਰਹਿੰਦੇ ਸਨ ਸੈਂਸੀ ਉਹ ਵੀ ਹਿੰਦੂ ਸਨ ਸੈਂਸੀ ਪਿੰਡ ਦੇ ਵਿੱਚ ਕੋਨੀ ਪਿੰਡ ਸਾਰਾ ਮੁਸਲਮਾਨਾਂ ਦਾ ਕਰਾੜਾ ਦੇ ਘਰ ਹੈਗੇ ਸੀ ਪੰਜ ਜਾਂ ਸੱਤ ਹੈਗੇ ਸਨ ਹੋਰ ਕੋਲ ਤੁਹਾਡੇ ਵਾਲਦ ਸਾਹਿਬ ਅਤੇ ਵਾਲਦਾ ਫੌਤ ਹੋਇਆ ਗੰਦੜਾਂ 'ਚ ਉਹਨਾਂ ਦੀ ਕਬਰਾਂ ਉੱਥੇ ਗੰਦੜਾਂ ਕਬਰਸਤਾਨ 'ਚ ਹੀ ਹਨ ਹਾਂ ਉਹ ਕਬਰਸਤਾਨ ਕਿਹੜੇ ਪਾਸੇ ਆ ਪਿੰਡ ਦੇ ਲਾਂਦੇ ਵਾਲੇ ਪਾਸੇ ਲਾਂਦੇ ਵਾਲੇ ਪਾਸੇ ਅੱਛਾ ਛੱਪੜ ਦੇ ਨਾਲ ਛੱਪੜ ਦੇ ਨਾਲ ਲਾਂਦੇ ਵਾਲੇ ਪਾਸੇ ਕਬਰਸਤਾਨ ਆ ਉੱਥੇ ਉਹਨਾਂ ਦੀ ਕਬਰਾਂ ਨੇ ਜ਼ਾਹਿਰ ਜਾਣਦਾ ਤਾਂ ਕੋਈ ਨਹੀਂ ਲੇਕਿਨ ਜਿਹੜੇ ਪਿੰਡ ਦੇ ਹਨ ਨਾ ਹੁਣ ਉੱਥੇ ਰਹਿੰਦੇ ਹਨ ਸਿੱਖ ਹਨ ਜਾਂ ਹਿੰਦੂ ਹਨ ਉਹ ਜਿਸ ਵੇਲੇ ਵੀਡੀਓ ਸੁਣਦੇ ਨਾ ਤੁਹਾਡੀ ਤਾਂ ਉਹਨਾਂ ਨੂੰ ਬੜਾ ਚੰਗਾ ਲੱਗਦਾ ਕਿ ਸਾਡੇ ਪਿੰਡ ਦੇ ਬੰਦੇ ਹੈ ਅਤੇ ਕਈ ਲੋਕ ਜਿਹੜੇ ਜਾਂਦੇ ਨਾ ਉਹ ਪਿੰਡ ਵੇਖਣ ਵਾਸਤੇ ਉਹ ਬੜੀ ਇੱਜ਼ਤ ਕਰਦੇ ਨੇ ਇਤਰਾਮ ਕਰਦੇ ਨੇ ਵੀ ਇਹ ਸਾਡੇ ਪਿੰਡ 'ਚ ਰਹਿੰਦੇ ਵੇਖੋ ਨਾ ਕੋਈ ਹੋਵੇ ਹਿੰਦੂ ਹੋਵੇ ਮੁਸਲਮਾਨ ਹੋਵੇ ਚੂੜਾ ਹੋਵੇ ਚੰਡਾ ਜੀ ਦਿਨ ਚੰਗੇ ਟੱਪ ਜਾਣ ਨਾ ਹਾਂ ਉਹ ਚੰਗਾ ਉਹ ਚੰਗਾ ਬਿਲਕੁਲ ਹੈ ਬਿਲਕੁਲ ਹੁਣ ਵੇਖੋ ਨਾ ਮੁਸਲਮਾਨ ਨੇ ਕਲਮਾ ਪੜ੍ਹਨਾ ਹੈ ਉਹ ਵੀ ਅੱਲਾਹ ਦਾ ਨਾਂ ਲੈਂਦੇ ਨੇ ਉਹ ਵੀ ਅੱਲਾਹ ਦਾ ਨਾਂ ਲੈਂਦੇ ਨੇ ਇਹ ਨਹੀਂ ਵੀ ਉਹਨਾਂ ਦਾ ਰੱਬ ਹੋ ਰਿਹਾ ਆਪਣਾ ਹੋ ਰਿਹਾ ਰੱਬ ਤਾਂ ਇੱਕੋ ਰੱਬ ਤਾਂ ਇੱਕੋ ਹੀ ਮਾਂ ਵੀ ਆਪਣੀ ਇੱਕੋ ਅਤੇ ਪਿਓ ਵੀ ਆਪਣਾ ਇੱਕੋ ਇਹ ਤਾਂ ਐਵੇਂ ਕਿਸੇ ਲੰਬੀ ਫਲ ਲਈ ਉਹ ਰਾਈ ਬਣ ਗਿਆ ਕੁਲੂਜਾ ਬਣ ਗਿਆ ਸਾਈ ਬਣ ਗਿਆ ਕੋ ਬਣ ਗਿਆ ਹੈਂ ਮਾਂ ਵੀ ਇੱਕੋ ਅਤੇ ਪਿਓ ਵੀ ਇੱਕੋ ਬਿਲਕੁਲ ਅੰਮਾ ਹਵਾ ਬਾਬਾ ਆਦਮ ਇਸਲਾਮ ਤੋਂ ਕੰਮ ਚੱਲਿਆ ਮੁੜ ਤਾਂ ਉਹ ਹੀ ਬਾਬੀ ਜੀ ਸਰ ਤੁਸੀਂ ਬਾਹਮਣੀ 'ਚੋਂ ਨਿਕਲੇ ਜਾਂ ਗੰਦੜਾਂ 'ਚੋਂ ਤੁਹਾਡਾ ਤੁਹਾਨੂੰ ਕੀ ਲੱਗਦਾ ਵੀ ਹੁਣ ਵਾਪਸ ਹੱਟ ਤਾਂ ਹੀ ਨਹੀਂ ਆਉਣਾ ਕਦੀ ਅਤੇ ਉਦੋਂ ਬਈ ਮੈਨੂੰ ਤਾਂ ਇੰਨਾ ਪਤਾ ਵੀ ਖਰੇ ਰਾਤ ਰਵਾਂ ਤਾਂ ਬੜੇ ਘਰੇ ਆ ਗਿਆ ਅੱਛਾ ਇਹ ਹੀ ਨਹੀਂ ਪਤਾ ਵੀ ਮੁਲਕ ਅਲੱਦਾ ਹੋ ਗਿਆ ਇਹ ਨਹੀਂ ਪਤਾ ਵੀ ਇਹ ਹੁਣ ਸਾਰੇ ਬੰਦੇ ਹੀ ਆਉਂਦੇ ਸਨ ਵੀ ਇੱਕ ਦੋ ਰਾਤਾਂ ਨੇ ਅੱਗੇ ਆਖਿਆ ਰਾਮ ਦੌਲਾ ਪਿਆ ਸੀ ਅਤੇ ਅੱਠ ਪਾਰ ਰਿਹਾ ਕੋ ਰਿਹਾ ਉਵੇਂ ਇਹ ਵੀ ਹੋਵੇ ਜੀ ਆ ਵੀ ਹੱਟ ਹੀ ਆਉਣਾ ਹੱਟ ਹੀ ਆਉਣਾ ਆ ਦੋ ਚਾਰ ਦਿਨ ਰੌਲਾ ਮੁੱਕ ਜਾਂਦਾ ਮੁੱਕ ਜਾਂਦਾ ਇਹ ਕਹਿੰਦਾ ਪਤਾ ਸੀ ਵੀ ਇਹ ਨਹੀਂ ਹੁਣ ਹੱਦ ਬਣ ਗਈ ਉਹ ਹੁਣ ਨਹੀਂ ਆਉਣਾ ਕਿਸੇ ਨੇ ਇਹ ਨਹੀਂ ਪਤਾ ਕਿ ਹੱਟ ਕੇ ਤੁਸੀਂ ਆਪਣਾ ਪਿੰਡ ਨੂੰ ਇੱਕ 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 ਜਾਤ ਹੀ ਨਹੀਂ ਵੇਖ ਸਕਦੇ ਜੋ ਮੇਰਾ ਕਰ ਲੈ ਮੈਂ ਰੱਬ ਕਰੀ ਉਹ ਕਰ ਹਾਂਜੀ ਉਹ ਕਰ ਜੋ ਕਿਸਮਤ 'ਚ ਹੁੰਦਾ ਉਹ ਹੁੰਦਾ ਉਹ ਪੀਰਵਾ ਦੇ ਸ਼ਹਾਦਤ ਰਹਿੰਦਾ ਜੋ ਕਰ ਲਾ ਉਹ ਕਰ ਜੀ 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 ਆਪਣੇ ਘਰ ਕਿੱਥੇ ਇੱਥੇ ਪਾਕ ਪਤਨ ਹੈ ਕਿਹੜੇ ਮਹੱਲੇ ਪਾਕ ਪਤਨ ਆ ਡੋਗਰਾਂ ਵਾਲੀ ਕਲੋਨੀ ਨਹੀਂ ਜੀ ਪਾਈਨ ਵੈਲੀ ਮੈਨੂੰ ਤਾਂ ਪਤਾ ਮੰਡੀ ਮੋੜ ਮੰਡੀ ਮੋੜ ਅੱਛਾ 19 ਵਾਲਾ ਚੌਂਕ ਹੈਂ ਆਹੀ ਹੋ ਜਿੱਥੇ ਡੀ ਪੀ ਓ ਦੇ ਦਫ਼ਤਰ ਹਨ ਤਾਂ 19 ਵਾਲਾ ਚੌਂਕ ਹੀ ਮੰਡੀ ਮੋੜ ਹੀ ਆਹੋ ਇਹ ਤਾਂ 19 ਵਾਲੇ ਪੁੱਲ ਲੰਘੀ ਹੈ ਨਾ ਇੱਕ ਸੜਕ ਗਈ ਹਸਪਤਾਲ ਨੇ ਕਈ ਨੂੰ ਵੀ ਅੱਡੇ ਹਾਂ ਬਿਲਕੁਲ ਉਹ ਹੀ ਮੰਡੀ ਮੋੜ ਮੰਡੀ ਮੋੜ ਉੱਥੇ ਨੇੜੇ ਅਯਾ ਉੱਥੇ ਗੱਡੇ ਲੈ ਗਏ ਪਾਣੀ ਇੱਥੇ ਨਾ ਚੜ ਜਾਵੇ ਰਾਹ ਚ ਕਾਫਲੇ ਦੇ ਹਾਲਾਤ ਬਾਬਾ ਜੀ ਬੜੇ ਖਰਾਬ ਹੁੰਦੇ ਉਸ ਨਾ ਖਾਣ ਪੀਣ ਨੂੰ ਬੜਾ ਖਾਣ ਪੀਣ ਬਸ ਇਹ ਤੈਨੂੰ ਦੱਸੀਏ ਵੀ ਆਟਾ ਲੈਣ ਦਾ ਕੋਈ ਲੈ ਤੇ ਕੋਈ ਨਹੀਂ ਲੱਭ ਕਰਾਇਆ ਕਿਧਰੋਂ ਦੱਬ ਗਿਆ ਕਿਧਰੋਂ ਨਾ ਦੱਬਿਆ ਹੈਂ ਬੈਕਾਂ ਬੋਤਲੇ 'ਚ ਜਿਹੜੇ ਬੋਤਲੇ ਆ ਸਰਵਰ ਬੋਤਲੇ ਹੋ ਰਹੀ ਇਹ ਉੱਥੇ ਬੈਠਾ ਉਦੋਂ ਜਦੋਂ ਤੁਸੀਂ ਆਈ ਆ ਪਹਿਲਾਂ ਨਿਕਲ ਆਏ ਪਹਿਲਾਂ ਨਿਕਲਿਆ ਏ ਅੱਛਾ ਬਰਾਈ ਢੋਲ ਕੁੱਟੀ ਜਾਵੇ ਛੜਕ ਉਹ ਢੋਲ ਕਿਉਂ ਕੁੱਟੀ ਜਾਂਦਾ ਉਹ ਜਿਹੜੇ ਟੱਪਣਗੇ ਆਖਣਗਾ ਇੱਥੇ ਬਹਿ ਜਾਓ ਭਰੇ ਘਰ ਪਏ ਨੇ ਮੈਂ ਉਹ ਜਿਹੜੇ ਲੱਗਿਆ ਵੀ ਉਹ ਤਾਂ ਨਿਕਲ ਗਿਆ ਜੇ ਪੜੇ ਘਰ ਜਾਨਾਂ ਦਵਾਉਣੀਆਂ ਤਾਂ ਬਹਿ ਜਾਵੇ ਕੋਈ ਉਹ ਆਦੇ ਘਰ ਛੱਡ ਗਿਆ ਹੁਣ ਅਸੀਂ ਉਹ ਤਾਂ ਨਿਕਲ ਗਏ ਅੱਗੇ ਨਿਕਲ ਗਏ ਜਿਹਨੇ 10-12 ਪਿੰਡ ਸੀ ਉਹ ਤਾਂ ਨਿਕਲ ਗਿਆ ਜਿਹਨਾਂ ਦਾ ਕਿੱਦਾਂ ਕਿੱਦਾਂ ਉਹ ਫਾਇ ਲੱਗੇ ਦਾ ਚਲੋ ਠੀਕ ਹੈ ਬਾਬਾ ਜੀ ਅੱਲਾਹ ਤਾਲਾ ਖੁਸ਼ ਰੱਖੇ ਤੁਹਾਨੂੰ ਮਿਹਰਬਾਨੀ ਤੁਸੀਂ ਪੁਰਾਣੀਆਂ ਗੱਲਾਂ ਸਾਡੇ ਨਾਲ ਕੀਤੀਆਂ ਨੇ ਹੁਣ ਮੈਂ ਤੁਹਾਨੂੰ ਵਿਖਾ ਦਿੱਤੀ ਮਿਹਰਬਾਨੀ ਅੱਛਾ